ਆ ਵੇਖ ਮੈਂ ਵਿਚ ਆਂਦਾ ਪਿਆ ਮੈਂ ਇਤੋਂ ਫੜ ਇਤੋਂ ਫੜ ਤੈਨੂੰ ਆ ਗਿਆ ਠੀਕ ਹੈ ਅਸਲਾਮ ਅਲੈਕੁਮ ਨਾਜ਼ਰੀਨ ਆਜ ਹਮ ਅਮੀਪੁਰ ਮੰਡੀ ਮੇ ਮੌਜੂਦ ਤੋ ਮੈਂ ਆਪਕੋ ਆਜ ਘੋੜੋਗਾ ਇਨਸ਼ਾਅੱਲਾ ਰੇਟ ਬਤਾਉਂਗਾ ਯਹਾਂ ਪਰ ਇਸੇ ਪਹਿਲੇ ਅਗਰ ਆਪਨੇ ਮੇਰੇ ਚੈਨਲ ਕੋ ਸਬਸਕ੍ਰਾਈਬ ਨਹੀਂ ਕੀਤਾ ਤੋ ਚੈਨਲ ਕੋ ਸਬਸਕ੍ਰਾਈਬ ਕਰ ਲੀਜੀਏ ਔਰ ਬੈਲ ਆਈਕਨ ਕੋ ਆਪਨੇ ਜ਼ਰੂਰ ਪ੍ਰੈਸ ਕਰਨਾ ਹੈ ਤਾਂ ਕਿ ਮੇਰੀ ਵੀਡੀਓ ਜੋ ਹੈ ਵੋ ਆਪ ਤੱਕ ਪਹੁੰਚ ਸਕੇ ਚਲੇ ਵੀਡੀਓ ਸ਼ੁਰੂ ਕਰਦੇ ਚੱਲ ਛੱਡ ਦੇ ਬਾਅਦ ਇਹਨਾਂ ਕਰ ਲਓ ਜੀ ਇਹ ਘੋੜਾ ਜੇ ਮੁਸ਼ਕੇ ਰੰਗ ਦਾ ਘੋੜਾ ਮਾਸ਼ਾਅੱਲਾ ਇੱਧਰ ਹੋ ਜਾਓ ਬਾਈ ਵੀਰ ਜੀ ਇਹ ਕਿੰਨੀ ਕੁ ਉਮਰ ਹੈਗੀ ਇਹਦੀ ਦੁਆਕੇ ਦਿੰਦੇ ਕਿੰਨੇ ਪੈਸੇ ਦੋ ਲੱਖ ਰੁਪਈਆ ਲਓ ਜੀ ਇਹਦਾ 2 ਲੱਖ ਰੁਪਈਆ ਹੈਗਾ ਜੇ ਦੁਆਕ ਦਾ ਅਤੇ ਇਹਦਾ ਕੋਈ ਦੱਸੋ ਬਿਸਮਿਲ੍ਲਾ ਡਿੱਗੇ ਨਾ ਪਈ ਕੋਈ ਟੈਲੀਫੋਨ ਨੰਬਰ ਦੱਸੇ ਨਾ ਕੋਈ ਰਾਬਤਾ ਨੰਬਰ ਦੱਸ ਇੱਧਰ ਹੈਂ ਨੰਬਰ ਦੱਸ ਨੰਬਰ ਮੋਬਾਈਲ ਨੰਬਰ ਨਹਿਰ ਦੇ ਉੱਤੇ ਤੇ ਨਹਿਰ ਤੇ ਜਿਹੜੇ ਜਾਨਵਰ ਹੈਗੇ ਨੇ ਉਹ ਤੁਹਾਨੂੰ ਦਿਖਾਉਣੇ ਆ ਇਸ ਤੋਂ ਪਹਿਲੇ ਇੱਕ ਘੋੜਾ ਇੱਥੇ ਖਲੋਤਾ ਹੋਇਆ ਉਹ ਜ਼ਰਾ ਤੁਹਾਨੂੰ ਮੈਂ ਦਿਖਾਉਣਾ ਕਿ ਇਹ ਘੋੜਾ ਕਿੰਨੇ ਦਾ ਵੀਰ ਜੀ ਇਹ ਕਿੰਨੇ ਪੈਸੇ ਘੋੜੇ ਦੇ ਕਿੰਨੇ ਪੈਸੇ ਜੇ ਅੱਛਾ ਇਹ ਤਾਂ ਬਾਬੇ ਦਾ ਇੰਟਰਵਿਊ ਪਹਿਲੇ ਮੈਂ ਕੀਤਾ ਪਹਿਲੇ ਦਿਖਾਇਆ ਲਓ ਜੀ ਇਹ ਛੋਟਾ ਜਿਹਾ ਬਛੇਰਾ ਜੇ ਡਾਂਸਰ ਬਛੇਰਾ ਹੈ ਵੇਖਦੇ ਹਾਂ ਇਹ ਵੇਖੋ ਕਿਹੜੇ ਕਿਹੜੇ ਛਾਂਟੇ ਘੋੜਿਆਂ ਵਾਸਤੇ ਰੱਖੇ ਹੋਏ ਨੇ ਇਹ ਉਹ ਆਖੇ ਆਪ ਨੱਚਦਾ ਕਿ ਛਾਂਟੇ ਤੋਂ ਨੱਚਦਾ ਲਓ ਜੀ ਇਹਦੇ ਕੋਲ ਪੁੱਛਦੇ ਹਾਂ ਕਿ ਇਹ ਜਿਹੜਾ ਹੈਗਾ ਇਹਦੇ ਕਿੰਨੇ ਪੈਸੇ ਕਿੰਨੇ ਬਾਬਾ ਜੀ ਇੱਧਰ ਘੋੜੀ ਦੇ ਕਿੰਨੇ ਪੈਸੇ ਹੈ ਪੂਰਾ 60 ਤੇ ਤੂੰ ਵੀ ਐਵੇਂ ਹੀ ਨਚਾ ਕੇ ਵਿਖਾ ਘੋੜੀ ਹੋਰ ਇਹ ਭੱਜਦੀ ਹੈ ਲਓ ਜੀ ਇਹ ਵੀ ਘੋੜੀ ਭੱਜਦੀ ਮੈਂ ਕਿਹਾ ਬਾਬਾ ਘੋੜੀ ਨਚਾ ਕੇ ਵਿਖਾ ਕਹਿੰਦਾ ਨਹੀਂ ਨੱਚਦੀ ਨਹੀਂ ਹੈ ਮੈਂ ਕਿਹਾ ਭੱਜਦੀ ਹੈ ਅੱਛਾ ਲਓ ਜੀ ਇਹਦੇ ਕੋਲ ਪੁੱਛਦੇ ਹਾਂ ਭਾਅ ਜੀ ਕਿ ਇਸ ਘੋੜੇ ਦਾ ਕਿੰਨਾ ਕੁ ਰੇਟ ਹੈਗਾ ਕਿੰਨੇ ਪੈਸੇ ਲਓ ਜੀ ਆਹ ਜਿਹੜਾ ਨੱਚਦਾ ਆਉਂਦਾ ਨਾ ਇਹਦੇ ਜਿਹੜਾ ਨੱਚਦਾ ਆਉਂਦਾ ਇਹਦੇ ਤਰ੍ਹਾਂ ਪੁੱਛੀਏ ਕਿ ਇਹਦੇ ਕਿੰਨੇ ਪੈਸੇ ਕਿੰਨੇ ਵੀਰ ਜੀ ਇਹਦੇ ਜਿਹੜਾ ਨਚਾਉਂਦੇ ਪੈ ਜਾਂਦੇ ਕਿੰਨੇ ਪੈਸੇ 2.5 ਲੱਖ ਰੁਪਈਆ ਇੱਧਰ ਜ਼ਰਾ ਨੰਬਰ ਦੱਸੀ 0348 97,095 ਲਓ ਜੀ ਅਤੇ ਨਾਂ ਕੀ ਤੁਹਾਡਾ ਮਜ਼ਹਰਬਾਸ ਗੁੱਜਰ ਅਤੇ ਕਿਹੜਾ ਇਲਾਕਾ ਕਿਹੜਾ ਵੀਰ ਜੀ ਜੰਗ ਜੀ ਚੱਕ ਨੰਬਰ 214 ਆਬਾਦੀ ਗੁੱਜਰ ਇਸ ਤੋਂ ਇਲਾਵਾ ਵੀ ਘੋੜੇ ਕੋਈ ਹੈਗੇ ਨੇ ਕਿ ਹੋਈ ਹੈ ਠੀਕ ਹੈ ਇਹਦਾ ਕੋਈ ਕਮੀ ਪੇਸ਼ੀ ਹੋ ਜਾਏਗੀ ਪਿਆਰ ਮੁਹੱਬਤ ਚਲੋ ਜੀ ਛੱਡ ਦੇ ਸਾਂ ਜੀ ਲਓ ਜਨਾਬ ਛੱਡ ਦੇ ਸਾਂ ਲਓ ਨਾਜ਼ਰੀਨ ਵੀਡੀਓ ਅੱਛੀ ਲੱਗੀ ਹੋ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕੀਜੀਏਗਾ ਔਰ ਕਮੈਂਟ ਮੈਂ ਮੁਝੇ ਆਪਨੇ ਬਤਾਨਾ ਹੈ ਕਿ ਆਪਕੋ ਯੇ ਵਾਲਾ ਜੋ ਘੋੜਾ ਇਹ ਡਾਂਸ ਕਰ ਰਿਹਾ ਹੈ ਇਹ ਕੈਸਾ ਲਗਾ ਇਜਾਜ਼ਤ ਚਾਹਤਾ ਹੂੰ ਜੀ ਅੱਲਾ